हाँ जी दोस्तों, स्वागत है जी थोड़ा एक बार फिर तो नवी वीडियो दे विच। आज दे इस वीडियो दे विच आपां काफ़ी सारिया वो जॉब्स के बारे गल करांगे जिहड़ियां कि हिमाचल प्रदेश दे विच ने, HP दे विच ने। HP दे लई बहुत सारे कैंडीडेट इच्छुक भी होणगे क्योंकि पहाड़ां दे विच जॉब करनी ते उस एरिया दे विच रहना किसनूं पसंद नहीं हुंदा, खासकर ये गर्मी वाले दिनों दे विच तां आपां बहुत ज़्यादा उधर नूं भजदे आ। सो लो, इस वीडियो दे विच आपां वो जॉब्स तुहाडे नाल शेयर करांगे जिहड़ियां तुसीं HP दे विच अप्लाई कर सकदे हो। चलो देखते रहो सारी दी सारी यह वीडियो, शुरू करदे आ जी आपां। पहले जिहड़ियां जॉब्स ने यह धर्मपुरा है जिहड़ा कि डिस्ट्रिक्ट सोलन दे विच पैंदा है। HP दी उस इहदे विच एक स्कूल है, पाइन ग्रोव स्कूल धर्मपुरा। इस स्कूल दे विच TGT हिंदी दी पोस्ट जिहड़ी आ उह वैकेंट है, उहदे लई तुसीं अप्लाई कर सकदे हो। क्वालिफिकेशन जिहड़ी है, मिनिमम क्वालिफिकेशन जिहड़ी तुहाडी BA हिंदी ते BEd, प्रेफरेबली जिहदी MA करी होगी हिंदी दे विच उह अप्लाई कर सकदे ने। एक्सपीरियंस भी तुहाडा, इन्हां नूं इन्हां ने कहा कि एक्सपीरियंस भी तुहाडा CBSE स्कूल दा होवे तां होर भी ज़्यादा वधिया है। इस वैकेंसी के लिए तुहाडी जिहड़ी तनखाह होने वाली है वह 45,000 के करीब होगी। इस तो इलावा एडिशनल बहुत सारे बेनीफिट्स जिहड़े ने तुहानू मिलणगे, जिवें कि PF, फ्री फूड ते अकोमोडेशन। उस तो इलावा एजुकेशन 2 बच्चों के लिए होगी। सैलरी जिहड़ी है वह वधिया है इहदे विच। ते रिज्यूम ते रिज्यूम जिहड़ा तुसीं इन्हां दी दित्ती हुई ईमेल एड्रैस दे उत्ते सेंड कर सकते हो। रिज्यूम दे लई कुछ गल्लां तुसीं नोट करनी, उहदे विच डेट ऑफ बर्थ, एड्रैस, फोन नंबर, क्वालिफिकेशन विद मार्क्स ओबटेन्ड, ते नेम ऑफ यूनिवर्सिटी, एक्सपीरियंस ते प्रोफिशंसी इन एक्टिविटीज़ या गेम्स दे विच, मैरिटल या मैरिडो या अनमैरिडो, फीमेल फैमिली स्टेटस जिहड़ा है ਉਹ ਤੁਹਾਡਾ ਉਹਦੇ ਵਿੱਚ ਦੱਸਣਾ ਜਿਹੜਾ ਤੁਹਾਡੇ ਰਿਜ਼ਿਊਮੇ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਐਕਸਪੈਕਟਿਡ ਸੈਲਰੀ ਜੇ ਤੁਸੀਂ ਜਿੰਨੀ ਤਨਖਾਹ 45,000 ਜਿਵੇਂ ਇਹਨਾਂ ਨੇ ਕਿਹਾ ਕਿ 45,000 ਤੋਂ ਵੱਧ ਤੁਸੀਂ ਐਕਸਪੈਕਟ ਕਰਦੇ ਹੋ ਤਾਂ ਉਹ ਐਕਸਪੈਕਟਿਡ ਸੈਲਰੀ ਵੀ ਜਿਹੜੀ ਆ ਤੁਸੀਂ ਨਾਲ ਦੱਸਣੀ ਹੈ ਵੀ ਤੁਸੀਂ ਕਿੰਨੀ ਕੁ ਸੈਲਰੀ ਦੇ ਇੱਛੁਕ ਹੋ। ਅਤੇ ਇੰਟਰਸਟਿਡ ਜਿੰਨੇ ਵੀ ਕੈਂਡੀਡੇਟਸ ਨੇ ਇਹ ਜੋਬ ਨੂੰ ਅਪਲਾਈ ਕਰਨ ਦੇ ਲਈ ਉਹ ਆਪਣਾ CV ਰਿਜ਼ਿਊਮੇ ਜਿਹੜਾ ਇਹਨਾਂ ਨੂੰ ਦਿੱਤੀ ਹੋਈ ਈਮੇਲ ਐਡਰੈਸ ਦੇ ਉੱਤੇ ਤੁਸੀਂ ਸੈਂਡ ਕਰ ਸਕਦੇ ਹੋ। अगलिया जिहड़ियां जॉब्स ने वो है जी शिवा इंस्टीट्यूट ऑफ फार्मेसी, जिहड़ा कि चंदपुर डिस्ट्रिक्ट बिलासपुर हिमाचल दे विच है जी। तो इस इंस्टीट्यूट दे विच भी कुछ जॉब्स ने, तो होर भी बहुत सारिया जॉब्स ने। चलो आप पहला इस इंस्टीट्यूट दे विच जिहड़ियां जॉब्स ने उहदे बारे आप गल कर लैने। इस इंस्टीट्यूट दे विच जिहड़ा शिवा इंस्टीट्यूट ऑफ फार्मेसी है, इहदे विच तुहानूं इन्हां नूं जिहड़े है एसोसीएट प्रोफेसर ते असिस्टेंट प्रोफेसर दी लोड़ है। सबजैक्ट ने फार्मासूटिक्स, फार्मासूटिकल कमिस्ट्री ते फार्माकोनोजी। ते एलिजिबिलिटी जिहड़ी है इहदी एज़ पर PCI ते रेगुलेटरी बॉडी दे अकॉर्डिंगली होएगी। ते जिहड़े भी कैंडीडेट जिन्हां दी क्वालिफिकेशन बनदी है ਤਾਂ ਜਿਹੜੇ ਇੰਟਰਸਟਿਡ ਨੇ ਉਹ ਦਿੱਤੀ ਹੋਈ ਈਮੇਲ ਐਡਰੈਸ ਦੇ ਉੱਤੇ ਇਹਨਾਂ ਨੂੰ ਅਪਡੇਟਿਡ ਰਿਜ਼ਿਊਮ ਸੈਂਡ ਕਰ ਸਕਦੇ ਨੇ। ਅਗਲੀ ਜੌਬ ਦੇ ਬਾਰੇ ਆਪਾਂ ਜੇ ਗੱਲ ਕਰੀਏ, ਇਹ ਪਾਈਨ ਗਰੋਵ ਸਕੂਲ ਹੈ ਜੀ ਸੁਭਾਤੂ ਡਿਸਟ੍ਰਿਕਟ ਸੋਲਨ ਦੇ ਵਿੱਚ। ਸ਼ਾਇਦ ਇਹਦੀ ਆਪਾਂ ਵੀਡੀਓ ਪਹਿਲਾਂ ਵੀ ਜਿਹੜੀ ਉਹ ਸ਼ੇਅਰ ਕਰੀ ਹੈ। ਇਸ ਸਕੂਲ ਦੇ ਵਿੱਚ ਸੈਲਰੀ ਬਹੁਤ ਵਧੀਆ ਜਿਹੜੀ ਉਹ ਮਿਲਣੀ ਹੈ। ਅਤੇ ਅੱਜ ਜੋ ਇਹ ਸਕੂਲ ਦੀ ਆਪਾਂ ਜੇ ਗੱਲ ਕਰੀਏ ਤਾਂ ਇਹ 'ਚ PGT ਪੋਲੀਟੀਕਲ ਸਾਇੰਸ ਦੀ ਪੋਸਟ ਹੈ, ਲੈਕਚਰਰ ਇਨ ਪੋਲੀਟੀਕਲ ਸਾਇੰਸ। ਉਹਦੇ ਲਈ ਆਪਾਂ ਕੁਆਲੀਫਿਕੇਸ਼ਨ ਦੀ ਵੀ ਗੱਲ ਕਰਦੇ ਹਾਂ, ਸੈਲਰੀ ਵੀ ਕਿੰਨੀ ਆ ਰਹੇਗੀ ਉਹ ਵੀ ਗੱਲ ਕਰਦੇ ਹਾਂ। ਅਤੇ ਪਹਿਲਾਂ ਆਪਾਂ ਗੱਲ ਕਰ ਲੈਂਦੇ ਵੀ ਇਹ ਪਾਈਨ ਗਰੋਵ ਸਕੂਲ ਸੁਭਾਤੂ ਹੈ, ਜਿਹੜਾ ਕਿ ਡਿਸਟ੍ਰਿਕਟ ਸੋਲਨ ਦੇ ਵਿੱਚ ਪੈਂਦਾ। ਅਤੇ ਸੁਭਾਤੂ ਜਿਹੜਾ ਉਹ ਪਲੇਸ ਦਾ ਨਾਮ ਹੈ। ਅਤੇ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਆ ਇਹਦੇ ਲਈ MA ਪੋਲੀਟੀਕਲ ਸਾਇੰਸ ਪਲੱਸ BEd ਹੋਵੇ ਕੈਂਡੀਡੇਟ ਦੀ, ਟੀਚਿੰਗ ਐਕਸਪੀਰੀਅੰਸ ਜ਼ਰੂਰ ਹੋਵੇ, ਪਲੱਸ 2 ਨੂੰ ਪਹਿਲਾਂ ਤੋਂ ਦਾ ਜਿਹੜਾ ਪਲੱਸ 2 ਨੂੰ ਤੁਸੀਂ ਟੀਚ ਕਰਿਆ ਹੋਵੇ ਉਹ ਐਕਸਪੀਰੀਅੰਸ ਤੁਹਾਡੇ ਕੋਲ ਹੋਵੇ। ਮਿਨੀਮਮ ਜਿਹੜੀ ਇਹ ਸਟਾਰਟਿੰਗ ਸੈਲਰੀ ਇਹਨਾਂ ਦੀ 55,000 ਹੈ, ਅਤੇ ਨਾਲ ਕੁਝ ਐਡੀਸ਼ਨਲ ਬੈਨੀਫਿਟਸ ਵੀ ਨੇ ਜਿਵੇਂ PF, ਫ੍ਰੀ ਫੂਡ, ਅਕੋਮੋਡੇਸ਼ਨ, ਅਤੇ ਚਿਲਡਰਨ ਦੇ ਲਈ 2 ਬੱਚਿਆਂ ਦੇ ਲਈ ਐਜੂਕੇਸ਼ਨ ਜਿਹੜੀ ਉਹ ਫ੍ਰੀ ਰਹੂਗੀ। ਅਤੇ ਹਾਇਰ ਸੈਲਰੀ ਮਿਲੂਗੀ ਔਨ ਮੈਰਿਟ ਹੈ। ਰਿਜ਼ਿਊਮ ਦੇ ਵਿੱਚ ਤੁਸੀਂ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀਏ ਧਰਮਪੁਰਾ ਦੇ ਲਈ, ਉਹਨਾਂ ਦਾ ਇਹ ਮੇਲਾ ਦਾ ਉਹਨਾਂ ਦੀ ਉਹ ਬ੍ਰਾਂਚ ਹੈ ਇਹ,
ਅਤੇ ਜਿਵੇਂ ਉਹਦੇ ਵਿੱਚ ਗੱਲ ਕਰੀਏ ਸੀ ਵੀ ਦੇ ਵਿੱਚ ਰਿਜ਼ਿਊਮੇ ਦੇ ਵਿੱਚ ਤੁਹਾਨੂੰ ਡੇਟ ਆਫ ਬਰਥ, ਐਡਰੈੱਸ, ਫੋਨ ਨੰਬਰ, ਕੁਆਲੀਫਿਕੇਸ਼ਨ ਵਿਦ ਯੂਨੀਵਰਸਿਟੀ, ਮਾਰਕਸ ਓਬਟੇਨਡ, ਐਕਸਪੀਰੀਅੰਸ, ਪ੍ਰੋਫੀਸ਼ੀਐਂਸੀ ਇਨ ਐਕਟੀਵਿਟੀਜ਼ ਐਂਡ ਗੇਮਸ, ਮੈਰੀਟਲ ਸਟੇਟਸ, ਡਿਟੇਲਸ ਆਫ ਚਿਲਡਰਨ, ਐਕਸਪੈਕਟਿਡ ਸੈਲਰੀ ਇਫ ਮੋਰ ਦੈਨ ਮਿਨੀਮਮ ਪੇ। ਇਹ ਸਾਰੀਆਂ ਗੱਲਾਂ ਤੁਸੀਂ ਆਪਣੇ ਰਿਜ਼ਿਊਮੇ ਦੇ ਵਿੱਚ ਜ਼ਰੂਰੀ ਦੱਸਣੀਆਂ ਨੇ। ਅਤੇ ਇੰਟਰਸਟਿਡ ਅਤੇ ਜਿਹੜੇ ਕੈਂਡੀਡੇਟ ਇਸ ਜੋਬ ਨੂੰ ਅਪਲਾਈ ਕਰਨਾ ਚਾਹੁੰਦੇ ਨੇ ਅਤੇ ਕੁਆਲੀਫਿਕੇਸ਼ਨ ਇਹਨਾਂ ਦੇ ਅਕੋਰਡਿੰਗਲੀ ਹੈਗੀ ਆ, ਉਹ ਜ਼ਰੂਰ ਆਪਣਾ ਸੀ ਵੀ ਜਿਹੜਾ ਇਹਨਾਂ ਦੀ ਦਿੱਤੀ ਹੋਈ ਈਮੇਲ ਐਡਰੈੱਸ ਦੇ ਉੱਤੇ ਤੁਸੀਂ ਇਹਨਾਂ ਨੂੰ ਜ਼ਰੂਰ ਸੈਂਡ ਕਰੋ ਜੀ। ਇਹ ਸੀਗੀਆਂ ਜੀ ਕੁਛ ਹਿਮਾਚਲ ਦੀਆਂ ਜੋਬਸ ਜਿਹੜੀਆਂ ਮੈਨੂੰ ਲੱਗੀਆਂ ਕਿ ਤੁਹਾਡੇ ਸਭ ਲਈ ਸੂਟੇਬਲ ਹੋ ਸਕਦੀਆਂ ਨੇ। ਉਮੀਦ ਆ ਵੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਅਤੇ ਜ਼ਰੂਰ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਵੱਧ ਤੋਂ ਵੱਧ ਕੈਂਡੀਡੇਟਸ ਤੱਕ ਆਪਣੀ ਇਹ ਵੀਡੀਓ ਪਹੁੰਚ ਸਕੇ। ਅਤੇ ਕੋਈ ਸਵਾਲ ਹੁੰਦਾ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਤੁਸੀਂ ਡਿਸਕਸ ਕਰਿਆ ਕਰੋ, ਅਸੀਂ ਕੋਸ਼ਿਸ਼ ਕਰਾਂਗੇ ਉਹਦਾ ਜਵਾਬ ਜਲਦੀ ਤੋਂ ਜਲਦੀ ਦੇਣ ਦੀ। ਆਪਣੇ ਚੈਨਲ ਨੂੰ ਤੁਸੀਂ ਕਰ ਲਿਓ ਸਬਸਕ੍ਰਾਈਬ ਅਤੇ ਨਾਲ ਲੱਗਦਾ ਬੈਲ ਆਈਕਨ ਵੀ ਜਿਹੜਾ ਉਹ ਪ੍ਰੈੱਸ ਕਰ ਲਿਓ ਤਾਂ ਜੋ ਤੁਹਾਨੂੰ ਇਸੇ ਤਰ੍ਹਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜਿਹੜੀ ਉਹ ਮਿਲਦੀ ਰਹੇ। ਇੱਕ ਬੇਨਤੀ ਹੋਰ ਜ਼ਰੂਰ ਹੈ ਜੀ, ਤੁਸੀਂ ਆਪਣੇ ਫੇਸਬੁੱਕ ਪੇਜ ਨੂੰ ਅਤੇ ਇੰਸਟਾਗ੍ਰਾਮ ਪੇਜ ਨੂੰ ਵੀ ਜਿਹੜਾ ਤੁਸੀਂ ਲਾਈਕ ਜ਼ਰੂਰ ਕਰ ਲਿਓ, ਕਿਉਂਕਿ ਉਹਦੇ ਵਿੱਚ ਵੀ ਆਪਾਂ ਅਪਡੇਸ਼ਨ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਕਰਾਂਗੇ। ਅਤੇ ਠੀਕ ਆ ਦੋਸਤੋ, ਦੇਖਦੇ ਰਹੋ ਆਪਣਾ ਚੈਨਲ। ਥੈਂਕ ਯੂ ਵੈਰੀ ਮੱਚ ਫੋਰ ਵਾਚਿੰਗ ਦਿਸ ਵੀਡੀਓ ਜੀ।